जब साड़ी कुर्सी को इसे ਅਸੀਂ ਗਏ ਸੀ ਲੋ ਜੀ ਤੇ ਜਦੋਂ ਆ ਕੇ ਆਦਾ ਹਾਂਜੀ। ਹੈ ਜਾ ਕੇ ਕੱਢ ਮਿਲਾ ਜੀ ਕਾਲਮ ਅੱਜ ਕਾਲਮ ਬੰਦੇ ਹੋ ਪਏ ਅੱਜ ਕਾਲਮ ਬਣ ਰਹੇ हैं ਕਿੰਨੇ ਸਰੀਏ ਦੇ ਵਿੱਚ 10 सरिए जे ਲੈ 4 इंची दे देंगे जे ਕੱਲ ਇਨਸ਼ਾਅੱਲਾ ਕਾਲਮ ਜਿਹੜੇ ਨੇ ਲਾਉਣਗੇ ये लगे हैं आज की जारी दे ਵਿੱਚ ਲੋ ਅੱਜ ਇਹ ਕਾਲਮ ਸਿੱਧੇ ਨੇ ਬਿਲਕੁਲ ਢਿੱਲੇ ਸਿੱਧੇ ਹਾਂ ਲੋ ਜੀ ਅੱਜ ਕੰਕਰੀਟ ਹੋ ਰਹੀ ਹੈ ਭਾਈ ਜ਼ਰੂਰ ਵੇਖ ਲੋ ਜਾਲੀਆਂ ਡਬਲ ਹੋ ਗਈਆਂ ਤੇ ਕੰਕਰੀਟ ਵਾਲੇ ਵੀ ਜਨਾਬ ਮੇਰੀ ਲੱਗੇ ਨੇ ਨਾਲ ਸ਼ਟਰਾਂ ਗਾਰੇ ਵੀ ਲੱਗੇ ਤੇ ਅਸੀਂ ਵੀ ਨਾਲ ਹੀ ਲੱਗੇ ਆ ਸਮਝ ਲਓ ਇਹ ਰਹਿ ਗਈ ਇੱਕ ਜਾਲੀ मैं वीडियो लो जी है पाइप लाल शटर का